गुरदासपुर जिले में कच्चे अध्यापक वालों भगवंत मान का पुतला साड़िया गया क्योंकि ये सरकार ने सत्ता में आने तो पहला कच्चे अध्यापकों ने वादा किया कि पहली कैबिनेट में उन्होंने रेगुलर किया जाएगा। ਉੱਥੇ ਸਾਡੇ ਤੇ ਸੰਗਰੂਰ ਪ੍ਰਸ਼ਾਸਨ ਵੱਲੋਂ ਅੰਨੇਵਾਹ ਤਸ਼ੱਦਦ ਕੀਤਾ ਗਿਆ, ਲਾਠੀਆਂ ਵਰਸਾਈਆਂ ਗਈਆਂ, ਕੁੜੀਆਂ ਦੀਆਂ ਜਿਹੜੀਆਂ ਚੁੰਨੀਆਂ ਪੈਰਾਂ ਦੇ ਵਿੱਚ ਰੋਲੀਆਂ ਗਈਆਂ, ਜੈਂਟਸ ਦੀਆਂ ਪੱਗਾਂ ਜਿਹੜੀਆਂ ਲਾਈਆਂ ਗਈਆਂ। ਕਿ ਮਹਾਰਾਸ਼ਟਰ, ਕਰਨਾਟਕਾ, ਗੁਜਰਾਤ ਔਰ ਹਿਮਾਚਲ ਚਲਾਏ ਗਏ ਸੀ ਵੀ ਇਹ ਪੱਕੇ ਕਰ ਰਿਹਾ, ਲੇਕਾ ਲੋਕਾਂ ਨੂੰ ਬੇਕੂ ਬਣਾ ਰਿਹਾ, ਝੂਠੀ ਸਰਕਾਰ ਆ, ਜਦੋਂ ਬਿਲਕੁਲ ਝੂਠਾ, ਕੋਈ ਆਦਮੀ ਨੂੰ ਪੱਕਾ ਨਹੀਂ ਕੀਤਾ ਗਿਆ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਸਾਡੇ ਪੋਲਿਸੀ ਨੂੰ ਲਾਗੂ ਕੀਤਾ ਜਾਵੇ ਤੇ ਸਾਰੇ ਅਧਿਆਪਕਾਂ ਨੂੰ ਸਾਨੂੰ ਪੂਰੇ ਲਾਭ ਦੇ ਕੇ ਪੱਕੇ ਕੀਤਾ ਜਾਵੇ। पंजाब पुलिस वालों कच्चे अध्यापकों ते किए गए लाठीचार्ज के रोस वजो गुरदासपुर अते मुक्तसर च किया गया धरना प्रदर्शन। मुख्यमंत्री पंजाब दा फुकिया पुतला, पंजाब सरकार विरुद्ध जोरदार की नारेबाजी। बीते दिन पंजाब दे मुख्यमंत्री भगवंत मान दे निवास अगे अपनियां हकी मंगां नूं लैके रोस प्रदर्शन कर रहे कच्चे अध्यापकां ते पुलिस वल्लों कीते गए लाठीचार्ज दे रोस अते अपनियां हकी मंगां लई कच्चे अध्यापकां वल्लों गुरदासपुर विच रोस मार्च कीता गया अते पंजाब दे मुख्यमंत्री भगवंत मान दा पुतला वी साड़िया गया। गुरदासपुर दीआं सड़कां ते सरकारी स्कूलां च तैनात कच्चे अध्यापकां वल्लों पंजाब सरकार अते पंजाब पुलिस खिलाफ जम के नारेबाजी करदिआं होइआं रोस मार्च कढ़िआ गया। उत्थे ही धरना दे रहे इन्हां अध्यापकां दा कहना है कि पंजाब सरकार वल्लों चोणां तों पहलां कच्चे अध्यापकां नूं रैगूलर करन दा भरोसा दित्ता गया सी, पर तकरीबन डेढ़ साल बीत जाण दे बावजूद मान सरकार पॉलिसी तहत पक्के करन दी थां तनखा वधा के डंग टपाउण दी कोशिश कीती गई है। अगे गलबात करदे आं प्रदर्शनकारियां ने होर की कुछ कहा, तुसी भी सुनो। अज गुरदासपुर जिले में कच्चे अध्यापकों वालों भगवंत मान का पुतला साड़िया गया क्योंकि ये सरकार ने सत्ता में आने तो पहला कच्चे अध्यापकों ने वादा किया कि पहली कैबिनेट में उन्होंने रेगूलर किया जाएगा। तो 5 सितंबर 2022 दे विच सरकार ने एक होर गरंटी दी कि तुहानू सारयां नू जिहड़ा उह पक्के रैगूलर किया जाएगा, पर हुण जदों एक साल लगभग बीतण वाला सरकार ने कोई भी स्टैप नहीं लिया अध्यापकां नू रैगूलर करन वास्ते, ते 1 जुलाई नू जदों अध्यापक अपनी गल कहण वास्ते मुख्यमंत्री नू मिलण जांदे आ ते जिहड़ी पंजाब सरकार दी पुलिस है उन्हें अध्यापकों के अन्नेवाह तशद्दद किया, साढ़े एक अध्यापक साथी का जबाड़ा तोड़ दिता, जिहड़ियां गर्भवती अध्यापकां ही उन्होंने उत्ते भी मतलब लाठीचार्ज किया, उन्होंने लत्तां मारियां गई, भद्दी शब्दावली बोली गई है। सानू सारे पंजाब के अध्यापक वर्ग में इस गल के प्रति बड़ा रोस है ते असीं अपना रोस जाहर करन दे वास्ते अज पंजाब सरकार का पुतला साड़िया ते नाल दी नाल सरकार नूं इह चेतावनी दिंदे आ कि जेकर साडे इन्हां अध्यापकों नूं पूरे बेनीफिट दे नाल विभाग दे विच रेगूलर नहीं करदे ते संघर्ष होर तिखा होएगा ते उदों तक पंजाब दे लोक संघर्ष करनगे क्योंकि ये हुण इन्हां कल्ले अध्यापकों का नहीं रह गया, ये लोक संघर्ष बन गया, लोग उदों तक लड़नगे जदों तक इन्हां नूं पूरे बेनीफिट दे नाल विभाग दे विच रेगूलर नहीं किया जाता। मेरा नाम मनदीप है जी, मैं पिछले 17-18 साल तो सिक्ख्या विभाग विच तौर सिक्ख्या कर्मी काम कर रहे हैं। सरकार ने इलैक्शन आने तो पहला वादा किया भी तुहानूं ही रेगूलर किया जाएगा, जिहदे दौरान भी 5 सितंबर नूं इन्हां ने ऐलान भी किया और 7-10 नूं जदों इन्हां ने नोटिफिकेशन जारी करता भी तुहानूं रेगूलर किया जा रहा आने वाले समय च, पर 10 महीने लारे तो बाद कोई पॉजिटिव रिस्पोंस ना देने तो बाद जो एक तरीक नूं 1 जुलाई नूं जदों सीएम साहब नूं अपना पक्ष रखने जा रहे तो सरकार ने
ਪੁਲਿਸ ਥਰੂ ਬਹੁਤ ਹੀ ਅਤਿਆਚਾਰ ਤਰੀਕੇ ਨਾਲ ਜਿੱਤੇ ਪੁਲਿਸ ਵੱਲੋਂ ਡਾਠੀ ਚਾਰਜ ਕੀਤਾ ਉਹਦੇ ਵਿਰੋਧ ਵਿੱਚ ਅੱਜ ਜਿਹੜਾ ਵੀ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਪੁਤਲਾ ਸਾੜਿਆ ਗਿਆ ਸਰਦਾਰ ਭਗਵੰਤ ਸਿੰਘ ਮਾਨ ਦਾ ਜਿਹਨਾਂ ਪੁਤਲਾ ਸਾੜਿਆ ਗਿਆ ਜਿਨ੍ਹਾਂ ਨੇ 8700 ਸੈਨਿਕ ਪੰਕਤੀਆਂ ਨੂੰ ਪੱਕੇ ਕਰਨ ਲਈ ਸਾਡੇ ਨਾਲ ਵਾਅਦਾ ਕੀਤਾ ਸੀ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਅੱਜ ਸਰਕਾਰ ਆਪਣੇ ਉਸ ਗੱਲ ਤੋਂ ਮੁੱਕ ਰਹੀ ਆ ਉਹ ਜਿਸ ਦੇ ਬੋਰਡ ਪੂਰੇ ਪੰਜਾਬ ਵਿੱਚ ਇੱਥੋਂ ਤੱਕ ਕਿ ਮਹਾਰਾਸ਼ਟਰ ਕਰਨਾਟਕਾ ਗੁਜਰਾਤ ਔਰ ਹਿਮਾਚਲ ਚਲਾਏ ਗਏ ਸੀ ਵੀ ਇਹ ਪੱਕੇ ਕਰ ਰਿਹਾ ਲੇਕਿਨ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਝੂਠੀ ਸਰਕਾਰ ਆ ਜਦੋਂ ਬਿਲਕੁਲ ਝੂਠਾ ਕੋਈ ਆਦਮੀ ਨੂੰ ਪੱਕਾ ਨਹੀਂ ਕੀਤਾ ਗਿਆ ਅੱਜ ਤੱਕ ਅਸੀਂ ਇੰਨੀ ਝੂਠੀ ਸਰਕਾਰ ਵੇਖੀ ਨਹੀਂ ਸਰ ਪ੍ਰੋਪੋਗੰਡੇ ਵਾਲੀ ਸਰਕਾਰ ਆ ਜਿਹਨੇ ਅੱਜ ਤੱਕ ਇੱਕ ਵੀ ਆਦਮੀ ਨੂੰ ਪੱਕਾ ਨਹੀਂ ਕੀਤਾ ਗਿਆ ਸਿਰਫ ਟੀਵੀ ਚੈਨਲਾਂ ਤੇ ਜਾਂ ਅਖਬਾਰਾਂ ਵਿੱਚ ਕਿਹਾ ਵੀ ਪੱਕੇ ਕਰਤੇ ਆਮ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਬਹੁਤ ਹੀ ਮੰਦਭਾਗੀ ਗੱਲ ਆ ਵੀ 18-18 ਸਾਲ ਤੋਂ ਪੱਕੇ ਕਰਨ ਦੇ ਲਾ ਰਹੇ ਤੇ ਸਰਕਾਰਾਂ ਆ ਰਹੀਆਂ ਨੇ ਔਰ ਜਿਨ੍ਹਾਂ ਨੇ ਲਾ ਰਹੇ ਨੋਟੀਫਿਕੇਸ਼ਨ ਕਰਕੇ ਵੀ ਮੁੱਕਰਦੀਆਂ ਪਈਆਂ ਨੇ ਸਰਕਾਰ ਉਸ ਰੋਸ ਵਿੱਚ ਅੱਜ ਪੂਰੇ ਪੰਜਾਬ ਵਿੱਚ ਅੱਜ ਗੁਰਦਾਸਪੁਰ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਦਾ ਪੁਤਲਾ ਸਾੜਿਆ ਗਿਆ ਜੇ ਨਹੀਂ ਬੰਦੀ ਜਾਂਦੀ ਜਦ ਤੱਕ ਸੀ ਐਸ ਰੂਲ ਲਾਗੂ ਕਰਕੇ ਪੂਰੇ ਸਕੇਲਾਂ ਲਾਗੂ ਨਹੀਂ ਕਰਦੇ ਤਾਂ ਹੀ ਇਹ ਸੰਘਰਸ਼ ਨੂੰ ਹੋਰ ਜ਼ਿਆਦਾ ਤੋਂ ਜ਼ਿਆਦਾ ਭਰਾਤੀ ਜਥੇਬੰਦੀਆਂ ਦੇ ਸਹਿਯੋਗ ਨਾਲ ਹੋਰ ਤੇਜ਼ ਕੀਤਾ ਜਾਵੇਗਾ ਉਧਰ ਹੀ ਦੂਜੇ ਪਾਸੇ ਸ੍ਰੀ ਮੁਕਤਸਰ ਸਾਹਿਬ ਦੇ ਕੋਟਕਪੁਰਾ ਚੌਂਕ ਵਿਖੇ ਅਧਿਆਪਕ ਜਥੇਬੰਦੀਆਂ ਨੇ ਸਿੱਖਿਆ ਪ੍ਰੋਵਾਈਡਰ ਅਧਿਆਪਕ ਯੂਨੀਅਨ ਦੀ ਅਗਵਾਈ ਚ ਸੰਗਰੂਰ ਲਾਠੀ ਚਾਰਜ ਦੇ ਵਿਰੋਧ ਚ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਅਤੇ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਇਸ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਸਰਕਾਰ ਵੱਲੋਂ ਅਧਿਆਪਕਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਕੱਚੇ ਮੁਲਾਜ਼ਮ ਪੱਕੇ ਕਰਨ ਦੇ ਸਿਰਫ ਦਾਅਵੇ ਹੀ ਕੀਤੇ ਜਾ ਰਹੇ ਨੇ ਅਤੇ ਅਸਲੀਅਤ ਵਿੱਚ ਅਜਿਹਾ ਕੁਝ ਵੀ ਨਹੀਂ ਕੀਤਾ ਜਾ ਰਿਹਾ ਉਹਨਾਂ ਕਿਹਾ ਕਿ ਹੱਕ ਮੰਗਦੇ ਅਧਿਆਪਕਾਂ ਤੇ ਇਸ ਤਰ੍ਹਾਂ ਲਾਠੀ ਚਾਰਜ ਨਿੰਦਣਯੋਗ ਹੈ ਜੇਕਰ ਸਰਕਾਰ ਨੇ ਆਉਂਦੇ ਦਿਨਾਂ ਵਿੱਚ ਉਹਨਾਂ ਦੀਆਂ ਮੰਗਾਂ ਵੱਲ ਗੌਰ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ 'ਚ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ ਕੀ ਨਾਮ ਹੈ ਔਰ ਕੀ ਮਸਲਾ ਕੀ ਹੈਗਾ ਜੀ ਸਿੰਘ ਜ਼ਿਲ੍ਹਾ ਮੁਕਤਸਰ ਸਟੇਟ ਮੀਤ ਪ੍ਰਧਾਨ ਸਿੱਖਿਆ ਪ੍ਰੋਵਾਈਡਰ ਦੇ ਅਪੀਨੀਅਨ ਤੋਂ ਅਸੀਂ ਸਰਕਾਰ ਦੇ ਲਾੜਿਆਂ ਤੋਂ ਤੰਗ ਆ ਕੇ ਆਹ ਪ੍ਰੋਗਰਾਮ ਕਰ ਰਹੇ ਹਾਂ ਪਿਛਲੇ 5 ਸਤੰਬਰ ਨੂੰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ 5 ਸਤੰਬਰ ਨੂੰ ਅਧਿਆਪਕ ਦਿਵਸ ਤੇ ਪਾਲਿਸੀ ਦਾ ਐਲਾਨ ਕੀਤਾ ਸੀ 10 ਈਅਰ ਪਾਲਿਸੀ 10 ਸਾਲ ਜਿਹਨੂੰ ਹੋ ਗਏ ਸੀ ਉਹਨੂੰ ਪਾਲਿਸੀ ਦੇ ਵਿੱਚ ਵਿਚਾਰਿਆ ਜਾਣਾ ਸੀ ਤਾਂ ਜਿਹੜੀ ਪਾਲਿਸੀ ਸਾਡੀ ਅਨਾਊਂਸ ਕੀਤੀ ਸੀ ਵਿਧਾਨ ਸਭਾ ਦੇ ਵਿੱਚ ਪਾਸ ਹੋਈ ਰਾਜਪਾਲ ਜੀ ਦੁਆਰਾ ਬਜਟ ਵੀ ਰੱਖਿਆ ਗਿਆ ਦੱਸਿਆ ਗਿਆ ਤਾਂ ਸਰਕਾਰ ਨੇ ਉਦੋਂ ਤੋਂ ਲੈ ਕੇ ਸਾਡੀਆਂ ਦਫ਼ਤਰਾਂ ਦੇ ਵਿੱਚ ਵੈਰੀਫਿਕੇਸ਼ਨਾਂ ਕਰਾਈਆਂ ਗਈਆਂ ਸਾਡੀਆਂ ਸਾਰੀਆਂ ਫਾਈਲਾਂ ਚੰਡੀਗੜ੍ਹ ਮੂਵ ਕੀਤੀਆਂ ਗਈਆਂ ਤਾਂ ਸਾਨੂੰ ਲਾਰੇ ਤੇ ਲਾਰਾ ਦਿੱਤਾ ਗਿਆ ਵੀ ਸਾਨੂੰ 10 ਮਿੰਟ ਦਿਨਾਂ 'ਚ ਆਰਡਰ ਦੇ ਦਿਆਂਗੇ 20 ਦਿਨਾਂ 'ਚ ਆਰਡਰ ਦੇ ਦਿਆਂਗੇ ਤਾਂ ਅਸੀਂ ਲਾਰਿਆਂ ਦੇ ਵਿੱਚ ਸਰਕਾਰ ਨਾਲ ਸੌਫਟ ਕਾਰਨਰ ਤੇ ਰਹਿ ਕੇ 10 ਮਹੀਨੇ ਮੀਟਿੰਗਾਂ ਕਰਦੇ ਰਹੇ ਪਰ ਸਾਨੂੰ ਉਹ 10 ਮਹੀਨਿਆਂ ਦੇ ਵਿੱਚ ਸੌਫਟ ਕਾਰਨਰ ਤੇ ਕੁਝ ਨਹੀਂ ਮਿਲਿਆ ਤਾਂ ਅਸੀਂ ਅੱਗੇ ਕੇ ਸੰਘਰਸ਼ ਵਿੱਢਿਆ ਹੋਇਆ ਸੰਗਰੂਰ ਟੈਂਕੀ ਤੇ ਸਾਡਾ ਸਾਥੀ ਇੰਦਰਜੀਤ ਸਿੰਘ ਮਾਨ ਸਾਹਿਬ ਪਿਛਲੇ 13 ਜੂਨ ਤੋਂ ਟੈਂਕੀ ਤੇ ਚੜਿਆ ਹੋਇਆ ਤਾਂ ਜਿਹਦੇ ਰੋਸ ਵਜੋਂ ਅਸੀਂ ਸਰਕਾਰ ਕੋਲੇ ਰੋਸ ਜ਼ਾਹਰ ਕਰਾਉਣ ਲਈ 1 ਜੁਲਾਈ ਨੂੰ ਰੈਲੀ ਰੱਖੀ ਸੀ ਉੱਥੇ ਸਾਡੇ ਤੇ ਸੰਗਰੂਰ ਪ੍ਰਸ਼ਾਸਨ ਵੱਲੋਂ ਅੰਨੇਵਾਹ ਤਸ਼ੱਦਦ ਕੀਤਾ ਗਿਆ ਲਾਠੀਆਂ ਵਰਸਾਈਆਂ ਗਈਆਂ ਕੁੰਡੀਆਂ ਦੀਆਂ ਜਿਹੜੀਆਂ ਚੁੰਨੀਆਂ ਪੈਰਾਂ ਦੇ ਵਿੱਚ ਰੋਲੀਆਂ ਗਈਆਂ ਜੈਂਟਸ ਦੀਆਂ ਪੱਗਾਂ ਜਿਹੜੀਆਂ ਲਾਈਆਂ ਗਈਆਂ ਤਾਂ ਉਸ ਦੇ ਰੋਸ ਵਜੋਂ ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਰਥੀ ਫੂਕ ਮਜਾਰੇ ਰੱਖੇ ਸੀ ਤਾਂ ਕਿ ਸਰਕਾਰ ਨੂੰ ਰੋਸ ਦਰਜ ਕਰਾ ਸਕੀਏ ਤੇ ਅਸੀਂ ਆਪਦੀਆਂ ਮੰਗਾਂ ਮਨਵਾ ਸਕੀਏ ਨਹੀਂ ਮਸਲਾ ਕੀ ਹੈਗਾ ਔਰ ਕਿਉਂ ਜਿਹੜਾ ਹੈਗਾ ਪ੍ਰੋਟੈਸਟ ਕੀਤਾ ਜਾ ਰਿਹਾ ਹੈਗਾ ਮਸਲਾ ਸਾਡਾ ਜੀ ਅਸੀਂ 15-20 ਸਾਲਾਂ ਤੋਂ ਕੱਚੇ ਅਧਿਆਪਕਾਂ ਜਿਹੜੇ ਕਿ ਬਹੁਤ ਮਜ਼ਬੂਰੀਆਂ ਤਨਖਾਹਾਂ ਤੇ ਕੰਮ ਕਰ ਰਹੇ ਹਾਂ ਸਾਰੀਆਂ ਸਰਕਾਰਾਂ ਨੇ ਸਾਨੂੰ ਕਿਸੇ ਨੇ ਵੀ ਇਨਸਾਫ਼ ਨਹੀਂ ਦਿੱਤਾ ਸਭ ਨੇ ਸਾਨੂੰ ਲਾਰੇ ਹੀ ਲਾਏ ਆ ਤੇ ਹੁਣ ਲਾਸਟ ਟਾਈਮ ਕੀ ਹੋਇਆ ਜੋ ਅੱਜ ਪ੍ਰੋਟੈਸਟ ਕੀਤਾ ਹੈਗਾ 5 ਸਤੰਬਰ ਨੂੰ ਸਾਡੀ ਪਾਲਿਸੀ ਭਗਵੰਤ ਮਾਨ ਮੁੱਖ ਮੰਤਰੀ ਨੇ ਅਨਾਊਂਸ ਕੀਤੀ ਸੀ ਜਿਹਦੇ ਵਿੱਚ ਸਾਨੂੰ 8736 ਅਧਿਆਪਕਾਂ ਨੂੰ ਪੱਕੇ ਕਰਨ ਦਾ ਐਲਾਨ ਕੀਤਾ ਸੀ ਉਹਨਾਂ ਨੇ ਬੋਰਡ ਵੀ ਲਾ ਕੇ ਗੁਜਰਾਤ ਤੱਕ ਹਿਮਾਚਲ ਤੱਕ ਪਰ ਸਾਨੂੰ ਹਜੇ ਤੱਕ ਉਹਦਾ ਕੋਈ ਵੀ ਅਸਲੀ ਰੂਪ ਦੇ ਵਿੱਚ ਨਹੀਂ ਲਾਭ ਮਿਲਿਆਗਾ ਤੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਸਾਡੇ ਪਾਲਿਸੀ ਨੂੰ ਲਾਗੂ ਕੀਤਾ ਜਾਵੇ ਤੇ ਸਾਰੇ ਅਧਿਆਪਕਾਂ ਨੂੰ ਸਾਨੂੰ ਪੂਰੇ ਲਾਭ ਦੇ ਕੇ ਪੱਕੇ ਕੀਤਾ ਜਾਵੇ